सदा प्रभ तेरा रंग तेरे अपारा रंग तेरे अपारा तेरे आ भगता कौ बलिहारा तेरे आ भगता मातो साधु जन दे हो मिलाए साधु जन दे हो मिलाए मातो
पंच चार मिल लागे नगरिया राम नाम तन हिरेया पंच चोर मिल लागे नगरिया पंच चोर मिल लागे नगरिया पंच दूत मिल फिर हो विछोड़ी प्रम प्रम रोवे हाथ पछोड़ी काम क्रोध लोभ झूठ निंदा इन ते पुछड़ा एह पीतर तेन कौडारो अपन निकट बुलावो पंच बिखा दिए गरीबा राखो राखन हारे राखो राखन हारे खेद करे अर बहुत संतावे आयो शरण तुहारे राख पिता प्रभ मेरे राख पिता प्रभ मेरे मोह निर्गुण सब गुण तेरे मोह निर्गुण सब गुण तेरे राख पिता प्रभ मेरे राख पिता प्रभ मेरे राख पिता प्रभ मेरे राख पिता प्रभ मेरे मोह निर्गुण सब गुण तेरे मोह निर्गुण सब गुण तेरे मोह निर्गुण सब गुण तेरे सब त्रास उबरे आ तन सब त्रास उबरे आ माधो माधो साधु जन दे सब नासे देखत दर्श पाप सब नासे पवित्र परम पद पाए पवित्र परम पद पाए माधो माधो पाखंड परम उपाव कर
पाखंड परम उपाव कर आके हृदय अंतर माया माया हृदय अंतर माया माया साधु पुरख पुरख पत पाया अज्ञान अंधेर गवाया सब नास देखत दर्स पाप सब नास पवित्र परम पद पाए पवित्र परम पद पाए माधो माधो जगन्नाथ जगदीश गुसाई कर कृपा साधु मिलावे कर कृपा साधु मिलावे जगन्नाथ जगदीश गुसाई कर कृपा साधु पवित्र परम पद पाए पवित्र परम पद पाए माधो माधो साधु जन दे हो मिलाए साधु जन दे जन दे हो मिलाए साधु जन दे हो मिलाए मोहनिस्तारो निर्गुणी मोहनिस्तारो निर्गुणी मोहनिस्तारो निर्गुणी पिता पार ब्रह्म पिता पार ब्रह्म पिता पार ब्रह्म प्रभ प्रेम मोहिनी सितारो
ਨਿਰਗੁਣੀ ਮੂਲ ਨ ਬੂਜੇ ਆਪ ਨ ਸੂਜੇ ਮੂਲ ਨ ਬੂਜੇ ਆਪ ਨ ਸੂਜੇ ਪਰ ਹਰਮ ਬਿਆਬੀ ਅਹੰ ਮਰੀ ਮੋਹਿ ਨਿਸਤਾਰੋ ਨਿਰਗੁਣੀ ਮੋਹਿ ਨਿਸਤਾਰੋ ਨਿਰਗੁਣੀ ਪਿਤਾ ਪਾਰ ਪਾਰ ਬ੍ਰਹਮ ਪ੍ਰਭਤਨੀ ਮੋਹਿ ਨਿਸਤਾਰੋ ਨਿਰਗੁਣੀ ਮੋਹਿ ਨਿਸਤਾਰੋ ਨਿਰਗੁਣੀ ਪਤ ਪਰ ਲੋ ਪ੍ਰਭ ਤੇ ਹੋਵੇ ਓ ਪਤ ਪਰ ਲੋ ਪ੍ਰਭ ਤੇ ਹੋਵੇ ਇਹ ਵਿਚਾਰ ਇਹ ਵਿਚਾਰੀ ਹਰ ਜਨੀ ਪਿਤਾ ਪਾਰ ਬ੍ਰਹਮ ਪਿਤਾ ਪਾਰ ਬ੍ਰਹਮ ਪ੍ਰਭ ਤਨੀ ਮੋਹਿ ਨਿਸਤਾਰੋ ਪਿਤਾ ਪਾਰ ਬ੍ਰਹਮ ਪ੍ਰਭਤਨੀ ਮੋਹਿ ਨਿਸਤਾਰੋ ਨਿਰਗੁਣੀ ਮੋਹਿ ਨਿਸਤਾਰੋ ਨਾਮ ਪ੍ਰਭੂ ਕੇ ਜੋ ਰੰਗ ਰਾਤੇ
ਕਰਤਨ ਹਰ ਨਾਮਾ ਜਿਨ ਕਰਤਨ ਹਰ ਨਾਮਾ ਜਿਨ ਕਰਤਨ ਹਰ ਨਾਮਾ ਜਿਨ ਕਰਤਨ ਹਰ ਨਾਮਾ ਪਰਵਾਨ ਗਣੀ ਸਹੀ ਇਹ ਆਏ ਪਰਵਾਨ ਗਣੀ ਸਹੀ ਇਹ ਆਏ ਸਫਲ ਤਿਨਾ ਕੇ ਸਾਕਾ ਕਰ ਚਵਰ ਢੋਲਾਵਾ ਚਰਨ ਤੂੜ ਮੁਖ ਲਾਏ ਨਾਮ ਪ੍ਰਭੂ ਕੇ ਜੋ ਰੰਗ ਰਾਤੇ ਕਲ ਮਹਿ ਸੁਖੀ
तिन धन जने दी मा आए सफल से तिन धन जने दी मा आए सफल से जने दी माँ आए सफल से आप लिए लड़ लाए आप लिए लड़ लाए आप लिए लड़ मन होर मुख होर से कांटे काचियार से तिन तन जने दी मां आए सफल से रत इश्क खुदाए रंग दिने पाथिए ते पोए पाथिए तिन तन जने दी मां आए सफल से तिन तन जने दी छाता सच आए सफल से तिन तन जने दी आए सफल से शंदगी हाँ खुदाए खुदा
ਸ਼ੇਖ ਫਰੀਦ ਜਣੇ ਦੀ ਮਾਂ ਆਏ ਸਫਲ ਸੇ ਤਨ ਜਣੇ ਦੀ ਮਾਂ ਆਏ ਸਫਲ ਸੇ ਆਪ ਲਈ ਲੜ ਲਾਏ ਤਨ ਜਣੇ ਦੀ ਮਾਂ ਆਏ ਸਫਲ ਸੇ ਤਨ ਜਣੇ ਦੀ ਮਾਂ ਆਏ ਸਫਲ ਸੇ ਆਏ ਸਫਲ ਸੇ ਆਏ ਸਫਲ ਸੇ ਸਫਲ ਗੁਰਮੁਖ ਸਫਲ ਜਨਮ ਜੱਗ ਵਿੱਚ ਆਇਆ ਗੁਰਮੁਖ ਸਫਲ ਜਨਮ ਜੱਗ ਵਿੱਚ ਆਇਆ ਗੁਰਮੁਖ ਸਫਲ ਜਨਮ ਜੱਗ ਵਿੱਚ ਆਇਆ ਗੁਰਮਤ ਪੂਰ ਕਰਮ ਆਪ ਗਵਾਇਆ ਗੁਰਮਤ ਪੂਰ ਕਰਮ ਆਪ ਗਵਾਇਆ ਗੁਰਮੁਖ ਸਫਲ ਜਨਮ ਜੱਗ ਵਿੱਚ ਆਇਆ ਗੁਰਮੁਖ ਸਫਲ ਜਨਮ ਜੱਗ ਵਿੱਚ ਆਇਆ ਭਾਉ ਭਗਤ ਕਰ ਕੰਮ ਸੁਖ ਫਲ ਪਾਇਆ ਭਾਉ ਭਗਤ ਕਰ ਕੰਮ ਸੁਖ ਫਲ ਪਾਇਆ ਕਰਮ ਆਪ ਗਵਾਇਆ ਗੁਰਮਤ ਪੂਰ ਕਰਮ ਆਪ ਗਵਾਇਆ ਗੁਰਮੁਖ ਸਫਲ ਜਨਮ ਜੱਗ ਵਿੱਚ ਆਇਆ ਗੁਰਮੁਖ ਸਫਲ ਜਨਮ ਜੱਗ ਵਿੱਚ ਆਇਆ
ਵਸਾਇਆ ਗੁਰ ਉਪਦੇਸ਼ ਅਗਮ ਸਫਲ ਜਨਮ ਜਗ ਵਿੱਚ ਗੁਰਮੁਖ ਸਫਲ ਜਨਮ ਜਗ ਵਿੱਚ ਬੇਨਤੀ ਮੇਰੀ
नानक लह ले कर जाइए लह ले कर जाइए नानक लह ले कर जाइए करो बेनंती संत टहल की बेला संत टहल की बेला बेला यहाँ खाट चलो हर लाहा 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 आगे बसन सुहेला आगे बसन सुहेला आगे बसन सुहेला आगे बसन सुहेला औद कठैद नस रहना रे मन गुरमिल काज सवारे गुरमिल हा मन गुर मिल काज सवारे हा गुर मिल काज सवारे बिन सतगुर किने न पायो बिन सतगुर किने ना पाया सतगुर विच आप रखियो कर प्रगट आख सुनाया सतगुर मिले सदा मुक्त है जिन विचों मोह चुकाया उत्तम एहो विचार है जिन सच्चे स्यों चित लाया जग जीवन दाता पाया जग जीवन दाता पाया अकथ कहानी पद निर्वाणी को विरला गुरमुख बूजे ओह शब्द समाए आप गवाए त्रिपवन सोजी सूजे ओहो शब्द समाए आप गवाए
त्रिभवन सो जीसु जय। मन गुर मिल काज सवारे, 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 मन गुर मिल काज सवारे। नानक ला लेकर जाइए, नानक ला लेकर जाइए, सच सच मत पे, सच मत। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰ ਹੈ, ਜਿਨ੍ਹਾਂ ਨੇ ਰਹਿਮਤ ਕੀਤੀ ਹੈ ਸਾਡੇ ਤੁਹਾਡੇ ਸਾਰਿਆਂ 'ਤੇ, ਤਰਸ ਕੀਤਾ ਹੈ ਸਾਨੂੰ, ਤੁਹਾਨੂੰ ਆਪਣੇ ਚਰਨਾਂ ਵਿੱਚ ਬਿਠਾ ਕਰਕੇ ਗੁਰਬਾਣੀ ਦੇ ਨਾਲ ਜੋੜਿਆ ਹੈ। ਧੰਨਵਾਦ ਮਹਾਂਪੁਰਖ ਬਾਬਾ ਹਰਨਾਮ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਹੁਕਮ ਲਾ ਕੇ ਆਪ ਸੰਗਤਾਂ ਦੇ ਦਰਸ਼ਨ ਕਰਵਾਏ ਨੇ। ਕੀਰਤਨ ਕਰਦਿਆਂ ਹੋਈਆਂ ਬੇਅੰਤ ਗਲਤੀਆਂ ਦੀ ਖਿਮਾ ਸਤਿਗੁਰੂ ਸਾਹਿਬ ਅਤੇ ਸੰਗਤ ਬਖਸ਼ਣ ਯੋਗ ਹੈ। ਦੱਸ ਰਹੇ ਨੂੰ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਕਿਰਪਾ ਹੋ ਰਹੀ ਹੈ। 20ਵੀਂ ਸਦੀ ਦੇ ਮਹਾਨ ਸਿੱਖ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ, ਭਿੰਡਰਾਂ ਵਾਲੇ ਮਹਾਂਪੁਰਸ਼, ਉਹਨਾਂ ਮਹਾਂਪੁਰਖਾਂ ਦੇ ਪਾਵਨ ਅਸਥਾਨ ਗੁਰਦੁਆਰਾ ਸੰਤ ਖਾਲਸਾ ਵਿਖੇ ਹਰ ਸਾਲ ਦੀ ਤਰ੍ਹਾਂ ਸਾਲਾਨਾ ਗੁਰਮਤਿ ਸਮਾਗਮ ਜਿਹੜੇ ਨੇ ਚੱਲ ਰਹੇ ਨੇ, ਅੱਜ ਅਖੀਰਲਾ ਸਮਾਗਮ ਹੈ। ਆਪ ਸਮੁੱਚੀਆਂ ਸੰਗਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਸਨਮੁਖ ਹਾਜ਼ਰੀਆਂ ਭਰ ਰਹੇ ਹੋ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀਆਂ ਦੇ ਹਜ਼ੂਰੀ ਰਾਗੀ ਭਾਈ ਅਮਨਦੀਪ ਸਿੰਘ ਹੁਣਾਂ ਨੇ ਆਪ ਸੰਗਤਾਂ ਨੂੰ ਬੜੇ ਪਿਆਰ ਦੇ ਨਾਲ ਰੱਬੇ ਬਾਣੀ ਦਾ ਕੀਰਤਨ ਸਰਵਣ ਕਰਵਾਇਆ ਹੈ। ਰਾਗੀ ਜਥੇ ਦਾ ਸਮੁੱਚੀਆਂ ਹੀ ਸੰਗਤਾਂ ਦੇ ਵੱਲੋਂ ਬਹੁਤ ਬਹੁਤ ਧੰਨਵਾਦ। ਹੁਣ ਦਾਸ ਬੇਨਤੀ ਕਰੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ, ਆਪ ਸੰਗਤਾਂ ਦੇ ਨਾਲ 5 ਮਿੰਟਾਂ ਵਾਸਤੇ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣਗੇ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜੇ ਹੋਏ ਗੁਰੂ ਖਾਲਸਾ ਜੀ, ਸਰਬੱਤ ਸੰਗਤ ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੇ ਫਤਿਹ ਨਹੀਂ ਬੁਲਾਈ, ਸਾਰੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨਵਾਦ ਹੈ ਰਾਗੀ ਜੱਥੇ ਦਾ, ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਪ ਇਸ ਜੱਥੇ ਤੋਂ ਬਹੁਤ ਵਾਰ ਲਾਈਵ ਵੀ ਕੀਰਤਨ ਸੁਣਿਆ ਹੋਵੇਗਾ। ਸੋ ਪਿਛਲੇ ਸਾਲ ਦਸ ਦੇ ਨਾਲ ਇਹੀ ਜੱਥਾ ਆਸਨਸੋਲ ਗਏ ਸੀ ਅਸੀਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਗੁਰਪੁਰਬ ਮਨਾਉਣ ਵਾਸਤੇ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ
ਮਹਾਨ ਕਿਰਪਾ ਹੈ। ਸੋ ਬਹੁਤ ਬਹੁਤ ਧੰਨਵਾਦ ਹੈ। ਸਤਿਸੰਗ ਜੀ ਕੇਵਲ ਹਿੱਸਾ ਹੀ ਨਹੀਂ ਲੈ ਰਹੇ, ਸੇਵਾ ਕਰਕੇ ਤਿਆਰੀਆਂ ਕਰਕੇ ਬੜੇ ਅਮਾਹ ਦੇ ਨਾਲ ਸਾਰੇ ਪ੍ਰੋਗਰਾਮ ਬਣਾਏ ਨੇ। ਸੋ ਦਾਸ ਸਿਰਫ ਧੰਨਵਾਦ ਕਰਨ ਵਾਸਤੇ ਕਿ ਨਗਰ ਦੀਆਂ ਸਾਰੀਆਂ ਹੀ ਪੰਚਾਇਤਾਂ ਨੇ, ਨੌਜਵਾਨਾਂ ਨੇ, ਸਾਰੇ ਹੀ ਮਾਈ ਭਾਈ ਗੁਰਸਿੱਖਾਂ ਨੇ ਬਹੁਤ ਚੜ੍ਹਦੀ ਕਲਾ ਦੇ ਨਾਲ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਸੇਵਾ ਕੀਤੀ ਹੈ। ਲੰਗਰ ਪਕਾਉਣ ਵਾਲੀਆਂ ਮਾਈਆਂ ਬੀਬੀਆਂ, ਸਬਜ਼ੀਆਂ ਕੱਟਣ ਵਾਲੇ ਸਿੰਘ ਸੇਵਾਦਾਰ, ਸੋ ਇਤਾਦਕ ਇਲਾਕੇ ਦੇ ਮਹਾਂਪੁਰਖਾਂ ਨੇ ਵੀ ਬਣਦਾ ਯੋਗਦਾਨ ਪਾਇਆ। ਸੋ ਜੋ 20ਵੀਂ ਸਦੀ ਦੇ ਮਹਾਨ ਸਿੱਖ ਜਰਨੈਲ ਯੋਧੇ ਦਮਦਮੀ ਟਕਸਾਲ ਦੇ 14ਵੇਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਯਾਦ ਵਿੱਚ ਆਪਾਂ ਇਹ ਸਾਲਾਨਾ ਪ੍ਰੋਗਰਾਮ ਮਨਾਉਂਦੇ ਹਾਂ। ਜਿਵੇਂ ਗਿਆਨੀ ਭਿੰਦਰਪਾਲ ਸਿੰਘ ਜੀ ਹੋਣਾਂ ਨੇ ਆਪਾਂ ਨੂੰ ਇੱਕ ਸਲਾਹ ਦਿੱਤੀ ਸੀ ਕਿ ਆਉਣ ਵਾਲੇ ਸਮਿਆਂ ਵਿੱਚ ਆਪਾਂ ਇਸ ਨੂੰ ਹੋਰ ਵੀ ਵਿਸ਼ਾਲ ਪੱਧਰ 'ਤੇ ਮਹਾਂਪੁਰਖਾਂ ਦਾ ਇਹ ਜਿਹੜਾ ਆਪਾਂ ਸਾਲਾਨਾ ਉਹਨਾਂ ਦੀ ਯਾਦ ਵਿੱਚ ਸਮਾਗਮ ਮਨਾਉਂਦੇ ਹਾਂ, ਇਹ ਵੱਡੀ ਪੱਧਰ 'ਤੇ ਹੋਣਾ ਚਾਹੀਦਾ। ਸੋ ਅੱਜ ਬਾਬਾ ਜੀ ਨਾਲ ਵਿਚਾਰਾਂ ਕਰਦੇ ਸਾਂ, ਬਾਬਾ ਜੀ ਵੀ ਕਹਿੰਦੇ ਕਿ ਭਾਈ ਕੋਈ ਨਹੀਂ, ਤੁਸੀਂ ਜ਼ਿਕਰਾ ਰੱਖੋ, ਇਹ ਆਪਾਂ ਬਹੁਤ ਵੱਡੀ ਪੱਧਰ 'ਤੇ ਮਨਾਇਆ ਕਰਨਾ। ਸੋ ਕੱਲ੍ਹ ਅਚਾਨਕ ਹੀ ਪਰਸੋਂ ਤੋਂ ਲੈ ਕੇ ਬਾਬਾ ਜੀ ਢਿੱਲੇ ਸਨ, ਜਿਵੇਂ ਕੱਲ੍ਹ ਬਾਬਾ ਸੁਰਜੀਤ ਸਿੰਘ ਜੀ ਸੋਧੀ ਜੀ ਉਹਨਾਂ ਨੇ ਦੱਸਿਆ ਸੀ ਕਿ ਅਚਾਨਕ ਹੀ ਮਹਾਂਪੁਰਖਾਂ ਦਾ ਯੁਰ ਕੁਸ਼ਲ ਵੱਧ ਜਾਣ ਕਾਰਨ ਨਹੀਂ ਸੀ ਆ ਸਕੇ, ਬੁਖਾਰ ਵੀ ਹੋ ਗਿਆ ਸੀ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਅੱਜ ਥੋੜ੍ਹਾ ਜਿਹਾ ਠੀਕ ਨੇ। ਸਵੇਰੇ ਗੱਲ ਹੋਈ ਸੀ, ਮੈਂ ਤਾਂ ਬੇਨਤੀ ਕੀਤੀ ਸੀ ਜ਼ਿਆਦਾ ਸਰੀਰ ਇਜਾਜ਼ਤ ਨਹੀਂ ਦਿੰਦਾ ਅਤੇ ਫਿਰ ਭਾਵੇਂ ਰਹਿਣ ਦਿਉ, ਕਹਿੰਦੇ ਨਹੀਂ ਅੱਜ ਤਾਂ ਲਾਜ਼ਮੀ ਅਸੀਂ ਜ਼ਰੂਰ ਸੰਗਤਾਂ ਦੇ ਦਰਸ਼ਨ ਕਰਨੇ ਪਵਾਂ, ਥੋੜ੍ਹਾ ਚਿਰ ਬੋਲੀਏ। ਪਰ ਮਹਾਰਾਜ ਦੀ ਕਿਰਪਾ ਨੇ ਠੀਕ ਨੇ। ਸੋ ਸਾਧ ਸੰਗਤ ਸੰਗਤਾਂ ਦੇ ਪ੍ਰਤੀ ਬੇਨਤੀ ਹੈ, ਜਿਹੜੀਆਂ ਸੰਗਤਾਂ ਹਾਲੇ ਵੀ ਘਰਾਂ ਵਿੱਚ ਨੇ, ਹੁਣੇ ਕਥਾ ਆਰੰਭ ਹੋ ਜਾਣੀ ਹੈ ਅਤੇ ਅੱਜ ਆਪਣਾ ਸਮਾਪਤੀ ਦਾ ਸਮਾਗਮ ਹੈ, ਇਸ ਵਾਸਤੇ ਸਾਰੀਆਂ ਸੰਗਤਾਂ ਜਲਦੀ ਤੋਂ ਜਲਦੀ ਪੰਡਾਲ ਵਿੱਚ ਪਹੁੰਚੋ। ਜੋ ਪਿਛਲੇ ਦਿਨਾਂ ਤੋਂ ਲੈ ਕੇ ਆਪਾਂ ਮਹਾਂਪੁਰਖਾਂ ਦਾ ਜੀਵਨ ਸਰਵਣ ਕੀਤਾ ਹੈ, ਸੋ ਉਹਦੇ 'ਤੇ ਆਪਾਂ ਅਮਲ ਵੀ ਕਰਨਾ। ਸੋ ਜਿਵੇਂ ਗੁਰਮੁਖ ਦੱਸਦੇ ਹਨ ਕਿ ਹੌਲੀ ਹੌਲੀ ਸਿੰਘ ਜਿਹੜੇ ਆ ਨੌਜਵਾਨ ਇਸ ਪਾਸੇ ਪ੍ਰੇਰੇ ਜਾ ਰਹੇ ਨੇ, ਜਿੱਡੀ ਵੱਡੀ ਪੱਧਰ 'ਤੇ ਉਤਸ਼ਾਹ ਦੇ ਨਾਲ ਸੇਵਾ ਕਰਦੇ ਨੇ, ਉਨੀ ਉਹ ਪੱਧਰ 'ਤੇ ਮਹਾਂਪੁਰਖਾਂ ਦੇ ਜੀਵਨ ਨੂੰ ਅਮਲੀ ਰੂਪ ਵਿੱਚ ਧਾਰਨ ਕਰਨਾ ਚਾਹੀਦਾ। ਸਾਨੂੰ ਹੋਰ ਵੀ ਵੱਡੀ ਪ੍ਰਾਪਤੀ ਹੋਵੇਗੀ, ਕਲਗੀਧਰ ਪਾਤਸ਼ਾਹ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਹੋਣਗੀਆਂ। ਮੈਂ ਆਪ ਜੀ ਦਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਮੈਂ ਤਾਂ ਸਿਰਫ ਸੰਗਤਾਂ ਦਾ ਧੰਨਵਾਦ ਕਰਨ ਵਾਸਤੇ ਖੜ੍ਹਾ ਹੋਇਆ ਸੀ, ਕਿਉਂਕਿ ਅਖੀਰ ਵਿੱਚ ਸੰਗਤਾਂ ਕਾਹਲੀਆਂ ਪੈ ਜਾਂਦੀਆਂ। ਸੋ ਸਾਰੀਆਂ ਸੰਗਤਾਂ ਦਾ ਦੁਬਾਰਾ ਫਿਰ ਬਹੁਤ ਬਹੁਤ ਧੰਨਵਾਦ, ਵਿਸ਼ੇਸ਼ ਤੌਰ 'ਤੇ ਸਨਮਾਨਯੋਗ ਬਾਬਾ ਹਰਨਾਮ ਸਿੰਘ ਜੀ ਖਾਲਸਾ ਮੁਖੀ ਦਮਦਮੀ ਟਕਸਾਲ, ਇਹਨਾਂ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ ਕਿ ਸਰੀਰ ਨਾ ਜਾਜ ਦੇਣ ਦੇ ਬਾਵਜੂਦ ਵੀ ਇਹਨਾਂ ਨੇ ਇੱਥੇ ਆਉਣ ਦਾ ਸਾਧ ਸੰਗਤ ਜੀ ਉਪਰਾਲਾ ਕੀਤਾ, ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ ਨੇ। ਵਿਸ਼ੇਸ਼ ਤੌਰ 'ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰੋ। ਆਹ ਹੁਣ ਮਹਾਂਪੁਰਖਾਂ ਤੋਂ ਆਪਾਂ ਕਥਾ ਸਰਵਣ ਕਰਦੇ ਹਾਂ। ਦਾਸ ਜਕਾਰਾ ਬੁਲਾਏਗਾ, ਸਾਰੀ ਸੰਗਤ ਗੱਜ ਕੇ ਜਕਾਰਾ ਬੁਲਾਇਓ। ਬੋਲੇ ਸੋ ਨਿਹਾਲ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਭਾਗ ਠੜੇ ਹਰ ਸੰਤ ਤੁਮਾਰੇ ਜਿਨ ਘਰ ਧਨ ਹਰ ਨਾਮਾ ਪ੍ਰਵਾਨ ਗਣੀ ਸੇ ਇਹ ਆਏ ਸਫਲ ਤਿਨਾ